सत श्री अकाल दोस्तों, मैं धर्मा हरेऊ अरंग पंजाब के यूट्यूब चैनल तो आप सब का स्वागत करदा। सो दोस्तों, अज मेरे नाल ने मारकेट कबड्डी के बहुत वधिया याफी सरदार चमकौर सिंह जी, जिन्हों का पिंड उब्बावाल जिला संगरूर, पक्का ना चमकौर सिंह पर खेड ग्राउंडा दे विच कोई ढींड सिदे नाम करके जानदा ते कोई खली उब्बावाल दे नाम करके जानदा। आओ फिर अज आपां चमकौर उब्बावाल दे नाल करदे आं गलबात। करिए स्वागत बाई दा। हाँ जी बाई जी, सब तो पहला साढ़े चैनल के वालों तुहाडा बहुत बहुत स्वागत है जी। सत श्री अकाल भाई, सारे वीर का भाई तो धन्यवाद, रंग पंजाब देख चैनल सारे का भाई बहुत धन्यवाद, खास करके भाई धर्म का जरा मैं इंटरव्यू तो लैके समझे भाई, धन्यवाद भीरे जी। होर चमकौर की हाल चाल है? वधिया भीरे, कृपा बाबे की। सो अज सबब बने आप गल बात करेंगे तुहाडी जिंदगी दी, ठीक है, तुहाडे खेड कैरियर दी। हाँ जी भीरे। सो आप शुरुआत करते हैं तुहाडे जन्म तो, तुहाडा जन्म कदों होया सी? जन्म भीरे मेरा 1 जुलाई 1991 ਹੋਇਆ ਵੀਰੇ, ਪਿੰਡ ਉੱਬਾਵਾਲੀ। ਤੇ ਪਿਤਾ ਜੀ ਦਾ ਨਾਮ? ਪਿਤਾ ਦੇ ਸਰਗਵਾਸੀ ਸਰਦਾਰ ਬਲਵਿੰਦਰ ਸਿੰਘ, ਮਾਤਾ ਜੀ ਦਾ ਨਾਮ ਸੁਖਵਿੰਦਰ ਕੌਰ ਭਾਈ ਜੀ। ਕਿੰਨੇ ਭੈਣ ਭਰਾ ਹੋਈ? ਮੈਂ ਵੀਰੇ ਇਕੱਲਾ ਹੀ ਭਾਈ ਹਾਂ। ਅੱਛਾ। ਹਾਂਜੀ ਭਾਈ। ਤੇ ਪੜ੍ਹਾਈ ਕਿੱਥੋਂ ਤੱਕ ਕੀਤੀ ਭਾਈ? ਪੜ੍ਹਾਈ ਵੀਰੇ ਮੈਂ ਪਹਿਲਾਂ ਪਲੱਸ ਟੂ ਕੀਤੀ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਬਾਵਾਲ ਭਾਈ, ਉਸ ਤੋਂ ਬਾਅਦ ਬੀ ਏ ਕਰਨ ਲੱਗੇ ਬਾਈ ਮਸਤਾਣਾ ਸਾਹਿਬ, ਬੀ ਏ ਛੱਡ ਦਿੱਤੀ ਭਾਈ, ਸੀ ਪੀ ਐਡ ਕੀਤੀ, ਫਿਰ ਬੀ ਪੀ ਐਡ ਕੀਤੀ ਜੀ। ਹਾਂ ਫਿਰ ਬਾਈ ਬੀ ਪੀ ਐਡ ਇਹਦੇ 'ਚ ਖੇਡ ਇੱਥੇ ਆਲ ਇੰਡੀਆ ਖੇਡੇ ਬਾਈ, ਆਲ ਇੰਡੀਆ ਇੰਟਰ ਯੂਨੀਵਰਸਿਟੀ, ਅਤੇ ਉਹ ਗੋਲਡ ਮੈਡਲ ਸੀ ਪੰਜਾਬ ਯੂਨੀਵਰਸਿਟੀ ਵੱਲੋਂ ਬਾਈ। ਵਾਹ ਜੀ ਵਾਹ। ਹਾਂਜੀ ਬਾਈ। ਅੱਛਾ, ਤੁਹਾਡੀ ਕਬੱਡੀ ਦੀ ਜਿਹੜੀ ਸ਼ੁਰੂਆਤ ਹੈ ਉਹ ਕਿਸ ਤਰ੍ਹਾਂ ਹੋਈ ਸੀ, ਕਿਹਨੂੰ ਵੇਖ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ ਤੁਸੀਂ? ਸ਼ੁਰੂਆਤ ਬਾਈ ਇੱਦਾਂ ਹੋਈ, ਜਿੱਦਾਂ ਹੈ ਨਾ ਆਪਣੇ ਪਿੰਡ ਰੱਸੇ ਟੀਮ ਸੀਗੀ, ਰੱਸਾ ਕਸੀ ਦੀ, ਰੱਸਾ ਕਸੀ ਦੀ ਬਾਈ ਟੀਮ ਹੈ ਨਾ, ਅਤੇ ਮੈਂ ਉਹਨਾਂ ਨਾਲ ਜਾਂਦਾ ਸੀ, ਉਹ ਮੈਨੂੰ ਮਤਲਬ ਤਕੜਾ ਕਰਕੇ ਲੈ ਜਾਂਦੇ ਸੀ ਨਾ ਵੀ ਰੱਸਾ ਕਿੱਥੇ ਵਧੀਆ, ਉੱਥੇ ਜਾ ਕੇ ਬਾਈ ਮੈਨੂੰ ਐਂ ਹੋ ਗਿਆ ਵੀ ਆਪਾਂ ਕਬੱਡੀ ਖੇਡੀਏ, ਵੀ ਇਹ ਤਾਂ ਹੁਣ ਯਾਰ ਵੱਡੀ ਉਮਰ ਦਿਆਂ ਦੀ ਕੰਮਾਂਗਾ, ਮੈਨੂੰ ਐਂ ਹੋ ਗਿਆ ਵੀ। ਉਦੋਂ ਬਾਅਦ ਫਿਰ ਮੈਂ ਅਗਲੇ ਸਾਲ 12-13 'ਚ ਬਈ ਸਰਦਾਰ ਡੈਨੀ ਨੈਬ ਸਿੰਘ ਡੈਨੀ ਕੋਲ ਜਾਣ ਲੱਗਾ ਬਈ, ਅਤੇ ਉੱਥੇ ਮੈਂ 1 ਸਾਲ ਪ੍ਰੈਕਟਿਸ ਕੀਤੀ, ਮਤਲਬ ਵੀ ਨਾ ਲਾਏ 4-5 ਮਹੀਨੇ, ਉਦੋਂ ਮੈਚ ਚੱਲਣੇ ਸ਼ੁਰੂ ਹੋ ਗਏ, ਮੈਨੂੰ ਲੱਗਿਆ ਵੀ ਵਧੀਆ ਪਰਫੋਰਮੈਂਸ ਤੇ ਨਾ, ਠੀਕ ਆ, ਮੈਂ ਕਰਦਾ ਸੀ ਜਿਹੜਾ ਕੁਛ ਕਰਦਾ ਸੀ ਨਾ, ਬਈ ਬਾਈ ਨੇ ਬਹੁਤ ਵਧੀਆ ਮਿਹਨਤ ਕਰਾਈ ਹੈ ਨਾ। ਉਦੋਂ ਬਾਅਦ ਬਸ ਵੀ ਅਸੀਂ ਟੂਰਨਾਮੈਂਟ ਖੇਡਣ ਲੱਗ ਗਏ। ਅਤੇ ਕਿਹੜਾ ਟੂਰਨਾਮੈਂਟ ਪਹਿਲਾਂ ਖੇਡਿਆ, ਕਿਹੜੇ ਖਿਡਾਰੀਆਂ ਨਾਲ ਤੁਸੀਂ ਸ਼ੁਰੂਆਤ ਕੀਤੀ ਸੀ? ਮੈਂ ਬਾਈ ਸ਼ੁਰੂ 'ਚ ਪਹਿਲੀ ਬਾਈ ਲੱਡੇ ਟੀਮ ਹੁੰਦੀ ਸੀ ਬਾਈ, ਦੁੱਲੇ ਹੋਰੀ ਬਾਈ ਦੁੱਲਾ, ਅਤੇ ਇੱਕ ਮੁੰਡਾ ਵਿੱਕੀ ਸੀ ਹੁੰਦਾ ਖੇਡਰੀਆਂ ਬਾਈ ਇਹਨਾਂ ਨਾਲ, ਅਤੇ ਫਿਰ ਉਦੋਂ ਬਾਅਦ ਮੈਂ ਖੇਡਿਆ ਮੈਂ ਕਾਂਜਲੀ ਟੀਮ 'ਚ ਬਾਈ, ਹੈ ਨਾ, ਕਾਂਜਲੀ ਟੀਮ ਸੀ, ਫਿਰ ਉਦੋਂ ਬਾਅਦ ਬਾਈ ਬਾਦਸ਼ਾਹਪੁਰੀ ਟੀਮ ਸੀ, ਫਿਰ ਮੈਂ 13-13 'ਚ ਮੈਂ ਇਹ ਖੇਡਿਆ, ਫਿਰ 14-14 'ਚ ਬਾਈ ਮੇਰੀ ਸੀਪੀ ਸਿੰਘ ਡੇ ਹੋਰਾਂ ਲਿਆ ਪੈ ਗਈ, ਆਪਣਾ ਪਲੇਅਰ ਆ ਵੀ ਸੀਪਾ ਸਿੰਘ ਜਿਹੜਾ, ਹਾਂਜੀ, ਬਹੁਤ ਵਧੀਆ ਪੁਰਨ ਪਿਨਸਾਨ ਆ ਬਾਈ, ਹਾਂਜੀ, ਉਦੋਂ ਉੱਥੇ ਚਲੇ ਗਏ ਬਾਈ, ਉੱਥੇ ਮੈਨੂੰ ਲੱਗੇ ਯਾਰ ਉਹਨਾਂ ਨੇ ਵੀ ਮਿਹਨਤ ਮੁਹਨਤ ਕਰਾਈ, 14-14 'ਚ ਬਾਈ ਮੈਂ ਉਹਨਾਂ ਵੱਲੋਂ ਖੇਡਿਆ ਉਹਦੀ ਟੀਮ 'ਚ ਪੱਕੇ ਹੀ, ਅਤੇ ਉਹਨਾਂ ਸੀਪਾ ਸਿੰਘ ਦੀ ਬਾਈ ਗੁਰਪ੍ਰੀਤ ਭਗਵਾਨ ਹੈ ਨਾ, ਅਤੇ ਉਹ ਸੀ ਇੱਕ ਗਗਨ ਆ ਬਾਈ, ਹੁਣ ਉਹ ਮੁੰਡਾ ਉੱਥੇ ਬੈਂਕ 'ਚ ਬਾਈ ਮੈਨੇਜਰ ਲਗਾਇਆ, ਅਤੇ ਉਹ ਮੁੰਡਾ ਸੀ ਇੱਕ ਬਲਕਾਰ ਹੁੰਦੇ ਬਈ ਮੇਰੇ ਨਾਲ, ਮੈਂ ਬਲਕਾਰ ਨਾਲ ਖੇਡਣ ਜ਼ਿਆਦਾ ਬਾਈ, ਬਲਕਾਰ ਆਪਣਾ ਬਲਕਾਰ ਰੂਪੈਂਡ ਰੂਪੈਂਡ, ਅਤੇ ਬਾਈ ਉੱਥੋਂ ਬਸ ਵਧੀਆ ਇਨਸਾਨ ਬਾਈ, ਉੱਥੇ ਰਿਹਾ ਮੈਂ, ਉਹਨਾਂ ਨੇ ਵੀ ਵਧੀਆ ਪ੍ਰੈਕਟਿਸ ਕਰਾਈ, ਵਧੀਆ ਖੇਡੇ ਬਾਈ ਉਹ ਸਾਲ। ਅੱਛਾ, ਕਬੱਡੀ ਤੁਸੀਂ ਸਿੱਧਾ ਓਪਨ ਹੀ ਖੇਡੀ ਆ? ਬਾਜ ਨਹੀਂ ਖੇਡੀ? ਨਾ ਵੀਰੇ, ਬਾਜ ਨਹੀਂ ਖੇਡੀ, ਮੈਂ ਓਪਨ ਹੀ ਖੇਡੀ ਸਿੱਧੀ ਜੀ। ਅੱਛਾ ਬਾਈ, ਤੁਹਾਡਾ ਨਾਂ ਜਿਹੜਾ ਚਮਕੌਰ ਸਿੰਘ ਵੀ ਕਹਿੰਦਾ, ਕੋਈ ਕੋਈ ਢੀਂਡਸਾ ਕਹਿੰਦਾ ਅਤੇ ਕੋਈ ਖਲੀ ਕਹਿੰਦਾ, ਅਤੇ ਢੀਂਡਸਾ ਤਾਂ ਤੁਹਾਡਾ ਗੋਤ ਹੋਵੇਗਾ। ਹਾਂਜੀ ਬਾਈ। ਅਤੇ ਪਰ ਜਿਹੜਾ ਖਲੀ ਨਾਮ ਹੈ ਇਹ ਤੁਹਾਡੇ ਨਾਮ ਨਾਲ ਕਿਵੇਂ ਲੱਗਿਆ? ਇਹ ਬਾਈ ਮੈਂ ਤੈਨੂੰ ਦੱਸਦਾ, ਅਤੇ ਆਪਣੇ 13 ਜਦੋਂ ਮੈਂ ਸਰਦਾਰ ਨੈਬ ਸਿੰਘ ਡੈਣੀ ਕੋਲ ਕਰਨ ਗਿਆ ਵੀ ਮਿਹਨਤ, ਉੱਥੇ ਵੀ ਬਾਈ ਨੇ ਉਹੀ ਕਹਿਤਾ ਹੱਸਦੇ ਨੇ ਦੇਖ ਕੇ, ਵੀ ਖਲੀ ਮਸ਼ਹੂਰ ਸੀ ਨਾ ਬਾਈ ਰੈਸਲਰ, ਅਤੇ ਉਹਨੇ ਮੈਨੂੰ ਉਹੀ ਕਹਿਤਾ, ਕਿਉਂ ਖਲੀ ਕਿਵੇਂ ਆਖੀ ਹਾਰ, ਬਸ ਬਾਈ ਉੱਥੋਂ ਹੀ ਉੱਥੇ ਕਹਿਣ ਲੱਗੇ। ਤੁਹਾਡੀ ਦਿੱਖ ਸੀ ਜਿਹੜੀ ਖਲੀ ਵਰਗੀ, ਜਿਹਨੇ ਤੁਹਾਨੂੰ ਖਲੀ ਕਹਿਤਾ, ਤੁਹਾਡਾ ਨਾਂ ਪੱਕ ਗਿਆ ਜਿੱਦਾਂ ਵੀ ਲੈ ਲਓ, ਬਸ ਐਂ ਹੋ ਗਿਆ, ਸਬੱਬ ਬਣ ਗਿਆ। ਜੀ ਜੀ ਜੀ। ਅੱਛਾ ਬਾਈ, ਖਲੀ ਦੀ ਜਿਹੜੀ ਪਹਿਚਾਣ ਹੋਈ ਹੈ ਓਪਨ ਦੇ ਮੈਚਾਂ ਦੇ ਵਿੱਚ, ਉਹ ਕਿਹੜੇ ਮੈਚ ਸੀ? ਪਹਿਲੇ ਮੈਚਾਂ ਦੀ ਗੱਲ ਕਰੀਏ ਜਿੱਥੇ ਖਲੀ ਦਾ ਨਾਂ ਪੂਰਾ ਉੱਭਰ ਕੇ ਲੋਕਾਂ ਦੇ ਵਿੱਚ ਆਇਆ। ਉਹ ਬਾਈ ਜਦੋਂ ਮੈਂ ਤੁਹਾਨੂੰ ਸੀ ਨਾ ਵੀ ਸਿਗੜੇ ਖੇਡਣ ਲੱਗਾ, ਮੈਂ ਵਧੀਆ ਖੇਡਣ ਲੱਗਾ ਸੀ, ਮੈਂ ਪੂਰਾ ਵਧੀਆ ਨਾ ਆਪਦਾ ਪ੍ਰਦਰਸ਼ਨ ਵਧੀਆ ਦਿੰਦਾ ਸੀਗਾ, 100% ਦਿੰਦਾ ਸੀ ਬਾਈ। ਉਹ ਮੈਂ ਜੋਧਪੁਰ 'ਚ ਮੈਂ ਖੇਡਿਆ ਬਾਈ, ਇੱਥੇ ਆਪਣਾ ਬਾਰਡਰ ਪਰ ਬਾਈ ਮੈਚ ਹੁੰਦਾ ਸੀ, ਮੈਚ ਉਰਲੇ ਪਾਸੇ ਹੋਇਆ ਸੀ ਬਾਈ, ਸਕੂਲ ਦਾ ਪਤਾ ਨਹੀਂ ਉਹ ਕੀ ਆ, ਸਟੇਡੀਅਮ 'ਚ, ਹਾਂ ਬਈ ਹਾਂ, ਉੱਥੇ ਮੈਚ ਹੋਇਆ ਸੀ, ਮੈਂ ਜੋਧਪੁਰ ਟੀਮ ਖੇਡਿਆ ਸੀਗਾ, ਅਤੇ ਨਾਲ ਸੀ ਉਹ ਫੌਜੀ ਕਾਕਾ ਪ੍ਰਗਟ ਬਾਈ, ਹੈ ਨਾ, ਰੇਡਰ ਸਾਡੇ ਨਾਲ ਜੰਗ ਪਾਲ ਦਾ, ਅਤੇ ਆਪਣਾ ਬਈ ਸੀਰਾ ਬਾਲਣ ਗਿਆ, ਅਤੇ ਸਾਡਾ ਸੈਮੀ ਮੈਚ ਆਇਆ ਬਾਈ ਉਹਨਾਂ ਨਾਲ, ਧਨੌਲੀ ਟੀਮ ਨਾਲ ਬਾਈ, ਧਨੌਲੀ ਟੀਮ 'ਚ ਕਾਲਾ ਧਨੌਲਾ ਖੇਡਦਾ ਸੀ ਬਾਈ, ਬਿੰਦਾ ਕਾਜੂ ਅਤੇ ਆਪਣਾ ਰਾਜ ਕੀਪਰ ਖੇਡਦਾ ਸੀਗਾ,
ਤੇ ਇੱਕ ਭੀਰੂ ਤੋਲਾ ਖੇਡਦਾ ਸੀ ਬਾਈ ਹਾਂਜੀ ਤੇ ਉਹਨਾਂ ਨੂੰ ਮੈਂ ਸੀ ਬਾਈ ਸਾਡਾ ਸੇਮੇ ਤੇ ਅਸੀਂ ਲਾਏ ਬਾਈ 11 ਜੱਫੇ ਤੇ ਉਹਨਾਂ ਨੇ ਲਾਏ ਬਈ 9 ਜੱਫੇ ਜੀ ਮੈਚ ਵੀ ਜੱਫੇ ਨਹੀਂ ਚੱਲਿਆ ਪੂਰਾ ਉਹਦੇ ਵਿੱਚੋਂ ਬਾਈ ਮੇਰੇ 10 ਟੱਚਾਂ ਚੋਂ 8 ਜੱਫੇ ਸੀਗੇ ਵਾਹ ਜੀ ਵਾਹ ਲੱਡੇ ਬਾਈ ਉਹਦੇ ਮੈਂ ਸਿੰਘੜੇ ਟੀਮ ਖੇਡਦਾ ਸੀ ਸਾਡੇ ਰੇਡਰ ਸੀ ਬਲਕਾਰ ਰੁਪਹੇੜੀ ਤੇ ਟਵਿੰਕਲ ਕਾਲਸਾਂ ਵਾਲਾ ਮੁੰਡਾ ਵੀ ਤੇ ਉਧਰ ਸਾਡਾ ਮੈਚ ਸੀ ਸਨੇਡੀ ਨਾਲ ਬਾਈ ਸਨੇਡੀ ਚ ਖੇਡਦਾ ਸੀ ਕਾਕਾ ਜੋਧਪੁਰ ਚੀਮਾ ਤੇ ਆਪਣਾ ਬਬਲੀ ਰੁੜੇ ਕੇ ਬਾਈ ਰਿੰਕੂ ਜਿਹੜੀ ਤਾਰ ਹਨਾ ਟੀਮ ਵਧੀਆ ਸੀ ਬਾਈ ਪੂਰੀ ਹਨਾ ਉੱਥੇ ਬਾਬੀ ਕਿਰਪਾ ਬਾਈ ਉੱਥੇ ਮੈਂ ਚੰਡੀਗੜ੍ਹ ਖਾਲਸਾ ਕਾਲਜ ਮੈਚ ਬਾਈ ਉੱਥੇ ਪਹਿਲੀ ਵਾਰ ਇੱਥੇ ਵਿੱਚ ਬਾਰਡਰ ਵਾਰ ਮੈਂ ਮੋਟਰਸਾਈਕਲ ਸਾਂਝਾ ਹੋਇਆ ਮੇਰਾ ਚੋਲਾ ਸਾਹਿਬ ਦੇ ਮੁੰਡੇ ਨਾਲ ਸਾਂਝਾ ਹੋਇਆ ਸੀਗਾ ਹੈਪੀ ਚੋਲਾ ਸਾਹਿਬ ਨਾਲ ਤੇ ਉਦੋਂ ਬਾਅਦ ਥੋੜੇ ਦਿਨਾਂ ਬਾਅਦ ਮੈਂ ਸੀ ਬਾਈ ਉੱਥੇ ਆਪਣਾ ਚੰਡੀਗੜ੍ਹ ਖਾਲਸਾ ਕਾਲਜ ਉੱਥੇ ਵੀ ਮੋਟਰਸਾਈਕਲ ਰੱਖਦੇ ਸੀ ਉਹ ਬਹੁਤ ਵਧੀਆ ਕਲੱਬ ਹੁੰਦਾ ਬਹੁਤ ਕੇਅਰ ਕਰਦੇ ਨੇ ਬਾਈ ਪਲੇਅਰਾਂ ਦੀ ਉਹਨਾਂ ਨੂੰ ਜਿੱਦਾਂ ਵੀ ਜਦੋਂ ਪਾ ਕੇ ਜਾਂਦੇ ਸਾਰਿਆਂ ਨੂੰ ਫਰੂਟ ਵਗੈਰਾ ਸਾਰਾ ਕੁਛ ਦੇਣਾ ਹਨਾ ਤੇ ਉਦੋਂ ਉੱਥੇ ਮੈਚ ਹੋਇਆ ਉੱਥੇ ਵੀ ਸਾਡਾ ਸੇਮ ਮੈਚ ਹਰ ਗਏ ਵੀ ਮੈਚ ਬਹੁਤ ਵਧੀਆ ਲੱਗਿਆ ਬਾਈ ਉਦੋਂ ਬੱਬੂ ਸਾਡੇ ਦੀ ਬਹੁਤ ਚੜ੍ਹਾਈ ਸੀ ਬਾਈ ਬੱਬੂ ਸਾਡੇ ਨੂੰ ਬਾਈ ਮੈਂ 3 ਜੱਫੇ ਪਾਏ ਉੱਥੇ ਹਾਂ ਉਦੋਂ ਬਾਅਦ ਬਾਈ ਮਾੜਾ ਜਿਹਾ ਹੋਊਗਾ ਵੀ ਕੋਈ ਨਾਂ ਦਾ ਬੰਦਾ ਖੇਡਦਾ ਹੈਗਾ ਉਤੋਂ ਪਤਾ ਲੱਗਿਆ ਵੀ ਖਲੀ ਹੈ ਹਾਂ ਬਈ ਆ ਦਿਨ ਚਰਮ ਕਿਉਂਕਿ ਚਮਕੌਰ ਕਰਕੇ ਘੱਟ ਤੈਨੂੰ ਖਲੀ ਦੇ ਨਾਂ ਕਰਕੇ ਜਿਆਦਾ ਜਾਂਦੇ ਜਾਂ ਕਿੰਡ ਸੋਭਾ ਵਾਲੀ ਕਰਕੇ ਇਹਦੇ ਚ ਲੱਡੇ ਇਹ ਸਿੰਘੜੇ ਚ ਮੈਂ ਖੇਡਦਾ ਰਿਹਾ ਬਈ ਵਧੀਆ ਪ੍ਰਦਰਸ਼ਨ ਦਿੱਤਾ ਵੀ ਹਰੇਕ ਟੀਮ ਨੂੰ ਟੱਕਰ ਦਿੰਦੇ ਸੀ ਜਿੱਤੇ ਵੀ ਮੈਚ ਬਈ ਹਨਾ ਹਾਂ ਉਹ ਜੋ ਵੀ ਟੀਮ ਤਕੜੀ ਸੀ ਬਈ ਉਹ ਵੀ ਅਸੀਂ ਸਾਡੇ 4-5 ਵਾਰੀ ਮੈਚ ਲੱਗਿਆ ਬਈ 2 ਵਾਰੀ ਸਾਨੂੰ ਹਰਾਇਆ ਸਨ 3 ਵਾਰੀ ਉਹਨਾਂ ਨੇ ਹਰਾਇਆ ਬਈ ਬਹੁਤ ਤਕੜੀ ਟੀਮ ਸੀ ਬਈ ਉਹ ਟੀਮ ਦੀ ਅੱਛਾ ਬਈ ਇਹ ਹੈਗੇ ਤੁਹਾਡੇ ਓਪਨ ਦੇ ਮੈਚਾਂ ਦੀ ਗੱਲ ਕਰ ਲਈ ਜੀ ਵੀਰੇ ਇਸ ਤੋਂ ਬਾਅਦ ਗੱਲ ਕਰੀਏ ਤੇ ਕਲੱਬਾਂ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਦੇ ਵਿੱਚ ਖੇਡੇ ਹੁਣ ਤੱਕ ਉਹ ਬਾਈ 15 ਤੋਂ ਬਾਅਦ ਮੇਰੇ ਗੋਡੇ ਥੋੜੀ ਸੱਟ ਲੱਗੀ 16 ਆਂਦਾ ਸੀ ਜਮ ਮਿਸਮੰਗ ਹੋ ਗਿਆ ਤੇ ਉਦੋਂ ਮੈਂ ਬਾਈ 17 'ਚ ਖੇਡਿਆ ਮੈਂ ਰੋਇਲ ਕਿੰਗ ਜੋ ਇਸੇ ਵੱਲੋਂ ਬਾਈ ਤੇ ਉਹ ਵਧੀਆ ਪ੍ਰਦਰਸ਼ਨ ਰਿਹਾ ਬਾਈ ਉੱਥੇ ਵੀ ਪੂਰਾ ਪਹਿਲੇ ਨੰਬਰ ਦੇ ਜਾਫੀ ਚੋਂ ਖੜੇ ਹੁੰਦੇ ਬਾਈ ਬਾਈ ਲਾਲੀ ਸੁਰਖਪੁਰੀ ਹਨਾ ਤੇ ਉਹਨਾਂ ਨੇ ਵਧੀਆ ਉਹ ਕੀਤਾ ਸਪੋਰਟ ਕੀਤਾ ਆਪਾਂ ਨੂੰ ਬੁਲਾਇਆ ਤੇ ਆਪਣੇ ਨਾਲ ਸੀਗਾ ਬਈ ਇੱਧਰੋਂ ਆਪਣੇ ਇਹ ਮੈਨੂੰ ਬਾਅਦ 'ਚ ਆਇਆ ਬਈ ਮੁੰਡਾ ਆਪਣਾ ਸਨੀ ਆਦਮਵਾਲ ਬਾਈ ਇਹ ਸੀ ਨਾਲ ਬਈ ਵਧੀਆ ਖੇਡੇ ਬਈ ਉੱਥੇ ਉਦੋਂ ਪਹਿਲਾਂ ਬਈ ਕਿਸੇ ਅਕੈਡਮੀ 'ਚ ਨਹੀਂ ਖੇਡੇ ਤੇ ਉੱਦਾਂ ਬਈ ਮਾੜਾ ਮੋਟਾ ਕਿਤੇ ਤੀਜੀ ਫੈਡਰੇਸ਼ਨ ਦੇ ਮੈਚ ਖੇਡਦੇ ਹੁੰਦੇ ਸੀ ਬਰਨਾਲਾ ਅਕੈਡਮੀ ਨਹੀਂ ਹੁੰਦੀ ਸੀ ਸ਼ਹੀਦ ਭਗਤ ਸਿੰਘ ਹਾਂਜੀ ਹਾਂ ਬਈ ਉਦੋਂ ਪਹਿਲਾਂ ਉਹ 'ਚ ਕਦੇ ਕਦੇ ਮੈਚ ਖੇਡਦੇ ਸੀ ਤੀਜੀ ਫੈਡਰੇਸ਼ਨ ਦੀ ਅਕੈਡਮੀ ਹੁੰਦੀ ਸੀ ਤੇ ਉਸ ਤੋਂ ਬਾਅਦ ਬਈ ਫਿਰ ਉਦੋਂ ਅਗਲੇ ਸਾਲ 18 'ਚ ਬਈ 18 ਨਹੀਂ ਜਾ ਕੇ ਆਪਣਾ ਰੌਣੀ ਅਕੈਡਮੀ ਬਣੀ ਸੀ ਬਈ ਹਰਦੀਪ ਰੌਣੀ ਹਾਂਜੀ ਹਰਦੀਪ ਰੌਣੀ ਵਾਲੀ ਉਹ ਅਕੈਡਮੀ 'ਚ ਖੇਡਿਆ ਬਈ ਬਸ ਜੀ ਅੱਛਾ ਬਾਈ ਫਿਰ ਕੋਈ ਬਾਹਰ ਦੀ ਗੱਲਬਾਤ ਹੋਈ ਤੁਹਾਡੀ ਬਾਹਰ ਖੇਡੇ ਕਿਤੇ ਬਾਹਰ ਦੀ ਬਾਈ ਪੱਕੀ ਨਹੀਂ ਕਿਤੇ ਹੋਈ ਹਨਾ ਉੱਦਾਂ ਵੀ ਹੌਸਲਾ ਬਹੁਤ ਨੇ ਦਿੱਤਾ ਵੀ ਉੱਦਾਂ ਹਨਾ ਜਿੱਦਾਂ ਵੀ ਬਰਨਾਲੇ ਲਾਲੇ ਬਾਈ ਨੇ ਇੱਕ ਵਾਰੀ ਉਹ ਕੀਤਾ ਸੀਗਾ ਫਿਰ ਪਤਾ ਨਹੀਂ ਬਾਈ ਕੋਈ ਕਾਰਨ ਹੋਣਾ ਕੋਈ ਵਜ੍ਹਾ ਹੋਣੀ ਹਨਾ ਤੇ ਫਿਰ ਕਿਹਾ ਬਾਈ ਉਦੋਂ ਬਾਅਦ ਆਪਣੇ ਚੋਲਾ ਸਾਹਿਬ ਤੇ ਮੈਚ ਤੇ ਵੀ ਅਨਾਊਂਸ ਹੋਇਆ ਸੀਗਾ ਪਤਾ ਨਹੀਂ ਉਦੋਂ ਬਾਅਦ ਕੀ ਵਜ੍ਹਾ ਬਣ ਗਈ ਹਨਾ ਜਿੱਦਾਂ ਵੀ ਹਨਾ ਹੌਸਲਾ ਹੀ ਮਿਲਿਆ ਤੁਹਾਨੂੰ ਮਤਲਬ ਕਿ ਬਾਹਰ ਦਾ ਚਾਂਸ ਨਹੀਂ ਕਿਸਮਤ ਚੀਨ ਦੀ ਬਈ ਜੋ ਗੱਲ ਹੈ ਨਾ ਰੱਬ ਦੀ ਆਪਾਂ ਉਹ ਚੀਨ ਕਿਸੇ ਨੂੰ ਆਪਾਂ ਉਹ ਨਹੀਂ ਕਰ ਰਹੇ ਵੀ ਉਹਨਾਂ ਨੇ ਆਪਣਾ ਜਾਣ ਕੇ ਕੁਛ ਕੀਤਾ ਇੱਦਾਂ ਹਨਾ ਪਤਾ ਨਹੀਂ ਬਈ ਕੀ ਗੱਲਾਂ ਹੋਈਆਂ ਨੇ ਨਾ ਰੋਇਲ ਕਿੰਗ 'ਚ ਰੋਇਲ ਕਿੰਗ ਵਾਲੇ ਨੇ ਬਈ ਹਾਂ ਉੱਥੇ ਮੇਰਾ ਉਹ ਹੋਇਆ ਵੀ ਰਿਫਿਊਜ਼ ਹੋਇਆ ਤੇ ਕੋਈ ਵੀ ਨਹੀਂ ਕਹਿੰਦੇ ਗੋਰਾ ਭੈਣੀ ਬਾਈ ਹਨਾ ਉਦੋਂ ਵੀ ਅਸੀਂ ਨਿਊਜ਼ੀਲੈਂਡ ਜਾਣਾ ਸੀ ਬਾਈ ਉਹ ਰਿਫਿਊਜ਼ ਹੋ ਗਿਆ ਹਾਂ ਬਾਈ ਉਦੋਂ ਲਾਲੀ ਸਰ ਖਬਰੀ ਨੇ ਬਾਈ ਲਵਾ ਦਿੱਤੀ ਵੀ ਉਦੋਂ ਵੀ ਬਾਈ ਐਂ ਹੋ ਗਿਆ ਮੈਨੂੰ ਤਾਂ ਹੀ ਹੋ ਰਿਹਾ ਬਾਈ ਦੇਖੋ ਡੋਰਾ ਬਾਬੇ ਤੇ ਮਿਹਨਤ ਆਪਣੀ ਜਾਰੀ ਰੱਖੋ ਤੇ ਸਮਾਂ ਜ਼ਰੂਰ ਆਉਂਦਾ ਪਰਮਾਤਮਾ ਸਮਾਂ ਸਭ ਨੂੰ ਦਿੰਦਾ ਪਰ ਬੰਦਾ ਮਿਹਨਤੀ ਹੋਣਾ ਚਾਹੀਦਾ ਹਿੰਮਤ ਤੁਸੀਂ ਉਸ ਤਰੀਕੇ ਨਾਲ ਕਰਦੇ ਰਹੋਗੇ ਤਾਂ ਇੱਕ ਨਾ ਇੱਕ ਦਿਨ ਉਹ ਟਾਈਮ ਜ਼ਰੂਰ ਆਊਗਾ ਸੋ ਬਾਈ ਜੀ ਜਿਸ ਤਰ੍ਹਾਂ ਤੁਸੀਂ ਕੁਛ ਤਾਂ ਦੱਸਿਆ ਬੈਸਟਾਂ ਦੀ ਗੱਲ ਕੀਤੀ ਆਪਾਂ ਲਹਿਰੇ ਗਾਗੇ ਤੇ ਇੱਕ ਉੱਥੇ ਸੀਗਾ ਬਈ ਜੰਡਾ ਵਾਲੀ ਖਾਣੀ ਕਿੱਥੇ ਉਹ ਪਿੰਡ ਸੀ ਬਈ ਤਿੰਨ ਇੱਕ ਮਿੰਟ 4 ਬੰਦੇ ਸਾਡੇ ਸਾਂਝਾ ਸੀ ਬਈ ਬਸ ਬਈ ਹਾਂ ਤੇ 11-11 ਹਜ਼ਾਰ ਦੇ ਪ੍ਰਾਈਜ਼ ਮੈਂ ਦਿੱਤੇ ਹੁਣ ਵੀ 10 ਬੈਸਟ ਆ ਉਹਦੇ ਵਿੱਚੋਂ 6 ਮੈਚ ਖੇਡ ਕੇ ਦਰਬੇ ਟੀਮ 'ਚ ਬਈ
ਜਿਹੜਾ ਆਪਣੀ ਪਰਬੇ ਹੋਰਾਂ ਦੀ ਟੀਮ ਨਹੀਂ ਸੀ ਹਾਂਜੀ ਹਾਂਜੀ ਪਰਬਾ ਗੁਰਮਤ ਖੇਡਦਾ ਸੀ ਬਈ ਹਨਾ ਤੇ ਬਲਕਾਰ ਸਾਡੇ ਨਾਲ ਹੁੰਦਾ ਸੀ ਕਿ ਜੱਸੀ ਧੂੜ ਸੀਗਾ ਹਨਾ ਉਹਨਾਂ ਨਾਲ ਖੇਡ ਕੇ ਬਈ ਇੱਕ ਮੋਟਰਸਾਈਕਲ ਇੱਥੇ ਦਿੱਤੇ ਆਪਣਾ ਆਪਣਾ ਕਰਾਚੋਂ ਬਈ ਹਨਾ ਉਹਨਾਂ ਨਾਲ ਮੋਟਰਸਾਈਕਲ ਦਿੱਤੇ ਬਈ ਦੋ ਤੇ ਬਾਕੀ 11 ਹਜ਼ਾਰ ਦੇ ਜਿੱਤੇ ਪ੍ਰਾਈਜ਼ ਉਹਨਾਂ ਨਾਲ 7-8 ਬਈ ਹਾਂ ਤੇ ਕੋਈ ਕੀਮਤ ਵਾਲੇ ਜੱਫੇ ਕਿੰਨੇ ਕੁ ਲਾਏ ਕੀਮਤ ਵਾਲੇ ਜੱਫੇ ਪਹਿਲਾ ਜੱਫਾ ਲਾਇਆ ਮੈਂ ਇੱਕ ਨੂੰ ਡੁੱਕੀ ਬਈ 3500 ਰੁਪਏ ਦਾ ਬਈ ਸਭ ਤੋਂ ਜਦੋਂ ਮੈਨੂੰ ਖੁਸ਼ੀ ਹੋਈ 13-13 ਜਦ ਗੱਲ ਆਈ 13 ਵਜੇ ਪਹਿਲੀ ਖੇਡਣਾ ਸ਼ੁਰੂ ਕੀਤਾ ਉਦੋਂ ਬਾਈ ਫਿਰ ਉਸ ਤੋਂ ਬਾਅਦ 5-7 ਹਜ਼ਾਰ ਲਾਇਆ ਕੋਈ ਜ਼ਿਆਦਾ ਵੱਡਾ ਇੰਜ ਜੱਫਾ ਲਾਇਆ ਵੀ 50,000 ਦਾ ਜੱਫਾ ਲਾਤਾ ਉੱਦਾਂ 5-7 ਹਜ਼ਾਰ ਬਹੁਤ ਲਾਇਆ ਉਹ ਇੰਨੇ ਕੁ ਲਾਇਆ ਹਾਂ ਬਾਈ ਬਾਈ ਉਸ ਤੋਂ ਬਾਅਦ ਇਹਨਾਂ ਨਾਲ ਮੇਰੀ ਵਧੀਆ ਬਣਦੀ ਰਹੀ ਇੱਥੇ ਨਾਲ ਦਰਬਿਆਂ ਨਾਲ ਬਾਈ ਇੱਕ ਸਾਲ ਮੈਂ ਪੱਕਾ ਇਹਨਾਂ ਨਾਲ ਖੇਡਿਆ ਬਾਈ ਸਾਰੇ ਬਲਕਾਰ ਹੁੰਦਾ ਸੀ ਨਾਲ ਰੇਡਰ ਮਨਦੀਪ ਜੱਗੀ ਢਿੱਲੋਂ ਤੇ ਹਾਂ ਬਈ ਬਾਕੀ ਮੈਂ ਵੀ ਘਨੌਰੀ ਟੀਮ 'ਚ ਖੇਡਦਾ ਰਿਹਾ ਹੈ ਨਾ ਅਤੇ ਉਦੋਂ ਬਾਅਦ 14-15 ਘਨੌਰੀ ਟੀਮ 'ਚ ਖੇਡਦਾ ਰਿਹਾ ਅਤੇ ਅੱਜ ਹੁਣ ਬਾਈ ਜਿਵੇਂ 16-17 ਜਾ ਕੇ ਕਪਿਆਲ ਦੀ ਟੀਮ 'ਚ ਬਹੁਤ ਮੈਚ ਖੇਡਾਂ ਬਈ ਮੈਂ ਕਪਿਆਲ ਮੁੰਡੇ ਰੋਹੀ ਵਰਗੇ ਹੈ ਨਾ ਸੁੱਚੇ ਹੋਰੀ ਗੁਰਦਾਰ ਲੇਲ ਵਰਗੇ ਵੀ ਸਾਰੇ ਵਧੀਆ ਨੇ ਬੰਦੇ ਹੈ ਨਾ ਅਤੇ ਮੈਂ ਐਂ ਕਰਕੇ ਵੀ ਜਿਹੜੀ ਟੀਮ 'ਚ ਖੇਡਦਾ ਪੱਕੇ ਜੇ ਵਾਂਗੂ ਖੇਡਿਆ ਹੈ ਨਾ ਐਂ ਵੀ ਟਮਾਟਰ ਲਿਆ ਹੁਣ ਐਤ ਗਿਆ ਸਰ ਮਤਲਬ 10-15 ਮੈਚ ਵੀ ਮੈਂ ਖੇਡਿਆ ਇਹਨਾਂ 'ਚ ਬਦਰੀ ਟੀਮ 'ਚ ਬਾਈ ਥੋੜ੍ਹੇ ਮੈਚ ਕਪਿਆਲ 'ਚ ਰਹੇ ਬਦਰੀ ਮੈਚ ਵੀ ਸਾਰੇ ਮੈਂ ਜਿੱਤੀ ਆ ਤਕੜੇ ਤਕੜੇ ਮੇਲੇ ਤੇ ਦੇੜ ਕੇ ਦਾ ਮੇਲਾ ਹੈ ਨਾ ਜਿੰਨੇ ਮੇਲੇ ਖੇਡਿਆ ਉਹਨਾਂ ਨਾਲ ਮੇਰੇ 5 ਕੁ ਮੈਚ ਐਂ ਜਿਵੇਂ ਵੀ ਲੂਜ ਵਾਂਗ ਹੋ ਗਏ ਨਹੀਂ 10 ਮੈਚ ਹੀ ਜਿੱਤੇ ਹਾਂ ਬਾਈ ਕਪਿਆਲ 'ਚ ਖੇਡ ਕੇ ਬਾਈ 1-2 ਮੈਚ ਹਾਰਿਆ ਨਹੀਂ ਬਾਬੇ ਕਿਰਪਾ ਜਿੱਤਿਆ ਬਾਈ ਹਾਂ ਪਿੰਡ ਦੀ ਟੀਮ ਬਣਾਈ ਹੋਈ ਪਿਛਲੇ ਸਾਲ ਉਦੋਂ ਵੀ ਵਧੀਆ ਬਣੀਆਂ ਕੋਈ ਨਹੀਂ ਅੱਧੇ ਕੁ ਮੈਚ ਹਾਰ ਕੇ ਅੱਧੇ ਕੁ ਜਿੱਤੀਆਂ ਨਾ ਬਾਈ ਆਪਣੇ ਪਿੰਡ ਦੀ ਟੀਮ ਬਾਈ ਇੱਥੇ ਬਣਾਈ ਸੀ ਜੇ ਮੈਂ ਬਈ ਮੋਟਰਸਾਈਕਲ ਜਿੱਤਿਆ ਦੂਜਾ ਮੋਟਰਸਾਈਕਲ ਬਾਈ ਲੌਂਗਾਲ ਉਹਦਾ ਆਪਣੀ ਪਿੰਡ ਦੀ ਟੀਮ ਸੀ ਮੇਰੇ ਨਾਲ ਰੇਡਰ ਸੀ ਬਾਈ ਗੁਰਪ੍ਰੀਤ ਠੀਕਰੀ ਵਾਲ ਜੱਸੀ ਧੂੜ ਅਤੇ ਆਪਣਾ ਜਾਫੀ ਸੀਗਾ ਬਾਈ ਜੀਤ ਕੋਟਲੀ ਵਾਲਾ ਅਤੇ ਉੱਥੇ ਬਾਈ ਵਧੀਆ ਸਾਡਾ ਮੈਚ ਲੱਗਿਆ ਬਾਈ ਦਰਬੇ ਮੰਡੀ ਟੀਮ ਨਾਲ ਉੱਧਰ ਬਾਈ ਖੁਸ਼ੀ ਸੀ ਬਾਈ ਰਾਜ ਉਹ ਸੀਗਾ ਨਾਟ ਚੋਟ ਸੀਗਾ ਰੇਡਰ ਅਤੇ ਇੱਕ ਆਪਣਾ ਸੀਗਾ ਸ਼ੀਲੂ ਮਦੀਨਾ ਸੀ ਬਾਈ ਰੇਡਰ ਹੈ ਨਾ ਬਾਈ ਬਹੁਤ ਮੈਚ ਵਧੀਆ ਲੱਗਿਆ ਉਹ ਮੈਚ ਤਾਂ ਮੈਂ ਵੀ ਵੇਖਿਆ ਕਿਉਂਕਿ ਉਹ ਮੈਚ ਦੀ ਕਮੈਂਟਰੀ ਮੇਰੀ ਕੀਤੀ ਹੋਈ ਹੈ ਠੀਕ ਹੈ ਬਾਈ ਬਸ ਉਹ ਮੈਚ ਵਧੀਆ ਲੱਗਿਆ ਵੀ ਉਦੋਂ ਪੂਰਾ ਹੋਇਆ ਹੋ ਗਿਆ ਵੀ ਨਾ ਠੀਕ ਹੈ ਵੀ ਵੇਖਾ ਕੋਈ ਖੇਡਦਾ ਹੈ ਅੱਛਾ ਭਾਈ ਜਿਵੇਂ ਤੁਸੀਂ ਗਰਾਊਂਡਾਂ 'ਚ ਜਾਂਦੇ ਹੋ ਖੇਡਣ ਕਬੱਡੀ ਠੀਕ ਹੈ ਨਾ ਜੋ ਤੁਸੀਂ ਸ਼ੁਰੂ ਕੀਤਾ ਤੁਹਾਡੇ ਮਨ ਦੇ ਵਿੱਚ ਮਤਲਬ ਕਿ ਕਿਹੜਾ ਖਿਡਾਰੀ ਤੁਹਾਡੇ ਆਇਆ ਸੀ ਵੀ ਯਾਰ ਉਹ ਖਿਡਾਰੀ ਵਰਗਾ ਬਣੀਏ ਵੀ ਕਿਹਨੂੰ ਆਪਾਂ ਮਨਪਸੰਦ ਕਹਿ ਲਈਏ ਜਾਂ ਖਿੱਚ ਜੀ ਤੁਹਾਡੀ ਵੀ ਯਾਰ ਮੇਰਾ ਵੀ ਉਸ ਖਿਡਾਰੀ ਦੇ ਵਾਂਗੂ ਨਾ ਹੋਵੇ ਕਿਹੜਾ ਖਿਡਾਰੀ ਹੋ ਬਾਈ ਮੇਰੀ ਬਾਈ ਆਪਣਾ ਸ਼ੀਰਾ ਹੈ ਨਾ ਪਿੱਥੋਂ ਜਾਂ ਬਈ ਪਾਲਾ ਹੈ ਨਾ ਮੈਂ ਪਿੱਥੋਂ ਸੀ ਨੂੰ ਪਹਿਲਾਂ ਵੀ ਜਾਣਦਾ ਸੀ ਬੁਲਾਇਆ ਨਹੀਂ ਸੀਗਾ ਪਰ ਮੇਰੇ ਦਿਲ 'ਚ ਤੰਗ ਸੀ ਨਾ ਬਈ ਪੌਦੇ ਵਰਗਾ ਪਲੇਅਰ ਬਣੀਏ ਹੈ ਨਾ ਬਈ ਬੁਲਾ ਕੇ ਤਾਂ ਪਤੀ ਆ ਵੀ ਬਹੁਤ ਵਧੀਆ ਇਨਸਾਨ ਆ ਬਈ ਉਹਨਾਂ ਤੋਂ ਪੁੱਛਣਾ ਕੋਈ ਨਾ ਆਪਾਂ ਨੂੰ ਐਂ ਲੱਗਦਾ ਸੀ ਵੀ ਪੌਦੇ ਵਰਗਾ ਬਣੀਏ ਜਦ ਪਾਲਾ ਬਈ ਪਾਲੇ ਵਰਗਾ ਹੁੰਦਾ ਸੀ ਵੀ ਚਲੋ ਉਹਦੇ ਆਪਾਂ ਦੇਖੀ ਪਹਿਲਾਂ ਉਹਨਾਂ ਨੂੰ ਕੁਲੂ ਖੇਡੀਏ ਹੈ ਨਾ ਖਿਡਾਉਣ ਚੱਲ ਬਾਬੇ ਨੇ ਖੇਡਿਆ ਜਾਊਗਾ ਮਤਲਬ ਪਹਿਲੇ ਦਿਨ ਇੱਛਾ ਸੀ ਬਈ ਵੀ ਉੱਦਾਂ ਉਹਦੀ ਤਰ੍ਹਾਂ ਖੇਡਣਾ ਇਸ ਵਾਰੀ ਬਾਈ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਖੇਡੇ ਜ਼ਿਲ੍ਹਾ ਸੰਗਰੂਰ ਦੀ ਟੀਮ ਦੇ ਵੱਲੋਂ ਅਤੇ ਉਹ ਜਿਹੜਾ ਤੁਹਾਡਾ ਸੀਗਾ ਤਜਰਬਾ ਕਹਿ ਲਈਏ ਤਾਂ ਕਿਸ ਤਰ੍ਹਾਂ ਦਾ ਰਿਹਾ ਉੱਥੇ ਕਿਵੇਂ ਲੱਗਿਆ ਤੁਹਾਨੂੰ ਉੱਥੇ ਖੇਡ ਕੇ ਉੱਥੇ ਠੀਕ ਆ ਬਈ ਵੱਡਾ ਟੂਰਨਾਮੈਂਟ ਹੁੰਦਾ ਨਾ ਵਧੀਆ ਹਰੇਕ ਦੀ ਤਮੰਨਾ ਹੁੰਦੀ ਵੀ ਆਪਾਂ ਖੇਡੀਏ ਨਾ ਹੈ ਨਾ ਅਤੇ ਬਈ ਬਹੁਤ ਵਧੀਆ ਪਲੇਅਰਸ ਸਾਰੀ ਟੀਮ ਦਾ ਸਾਰੇ ਵਧੀਆ ਖੇਡੇ ਪੂਰੇ ਬੱਬੂ ਕਾਜੂ ਹੈ ਨਾ ਬਈ ਬਹੁਤ ਬੰਦਿਆਂ ਨੇ ਉਹ ਕਰਕੇ ਰੱਖਿਆ ਹੌਸਲਾ ਹੌਸਲਾ ਦੇ ਕੇ ਰੱਖਿਆ ਨਾਲੇ ਬਈ ਨਾਲ ਖੜਾ ਕੇ ਰੱਖਿਆ ਵਧੀਆ ਆਪ ਵੀ ਵਧੀਆ ਪਲੇਅਰ ਨੇ ਵੀ ਇਨਸਾਨ ਵਧੀਆ ਨੇ ਹਨਾ ਪ੍ਰਦਰਸ਼ਨ ਵੀ ਬਹੁਤ ਵਧੀਆ ਰਿਹਾ ਸਾਰਿਆਂ ਦਾ ਤੇ ਮੈਂ ਵੀ ਵਧੀਆ ਠੀਕ ਹੈ ਸਾਨੂੰ ਪਤੀ ਹੋਣਾ ਹਨਾ ਕਿਉਂਕਿ ਜ਼ਿਲ੍ਹਾ ਸੰਗਰੂਰ ਫਾਈਨਲ ਦੇ ਵਿੱਚ ਖੇਡ ਰਿਹਾ ਸੀ ਤੇ ਦੁਨੀਆ ਦੇ ਨਜ਼ਰਾਂ ਟਿਕੀਆਂ ਹੁੰਦੀਆਂ ਸੀ ਹਾਂ ਇਹ ਗੱਲ ਸਹੀ ਹੈ ਬਈ ਹਾਂ ਕਿਉਂਕਿ ਹੁੰਦਾ ਵੀ ਹੈ ਹਰ ਇੱਕ ਬੰਦੇ ਨੂੰ ਆਪੋ ਆਪਣੇ ਜ਼ਿਲ੍ਹੇ ਦਾ ਹੁੰਦਾ ਵੈਸੇ ਤਾਂ ਖੇਡ ਸਭ ਦੀ ਸਾਂਝੀ ਹੈ ਕਿਸੇ ਜਾਤ ਪਾਤ ਗੋਤ ਦੇ ਨਾਲ ਸੰਬੰਧਿਤ ਨਹੀਂ ਹੈ ਇਹਨੂੰ ਕੋਈ ਵੀ ਖੇਡ ਸਕਦਾ ਪਰ ਜਿੱਥੇ ਕੋਈ ਆਪਣਾ ਖੇਡਦਾ ਹੋਵੇ ਆਪਣੀ ਟੀਮ ਖੇਡਦੀ ਹੋਵੇ ਤਾਂ ਉੱਥੇ ਆਟੋਮੈਟਿਕ ਲੋਕਾਂ ਦੇ ਵਿੱਚ ਜਿਹੜੀ ਖਿੱਚ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਫਿਰ ਬਈ ਉਦੋਂ ਬਾਅਦ ਬਲਕਾਰ ਸੀ ਪਿਓਰਾਂ ਤੋਂ ਬਾਅਦ ਬਈ ਸਿੰਘ ਅਡਿਆਲ ਤੋਂ ਪਹਿਲਾਂ ਵੀ ਮਤਲਬ ਬਲਕਾਰ ਨਾਲ ਮੇਰੀ ਬਹੁਤ ਲਾਇ ਸੀ ਘਰ ਵਾਲਾ ਕੰਮ ਸੀਗਾ ਪਰ ਉਹਨਾਂ ਚਲੋ ਬਾਬੇ ਨੇ ਜਿਹੜਾ ਕੰਮ ਕਰਤਾ ਰੱਬ ਮਨਜ਼ੂਰ ਸੀ ਉਹ ਤਾਂ ਹੋ ਗਿਆ ਨਾ ਪਰ ਬਈ ਇਨਸਾਨ ਬਹੁਤ ਬਲਕਾਰ ਵਰਗਾ ਵੀ ਕੋਈ ਨਹੀਂ ਹੈ ਤਾਂ ਮੈਂ ਸੱਚੀ ਗੱਲ ਦੱਸਾਂ ਮਨ ਨੂੰ ਹੁਣ ਵੀ ਰੋਣਾ ਆਉਂਦਾ ਭਾਵੇਂ ਦੇਖ ਕੇ ਵੀ ਬੰਦਾ ਯਾਰ ਉਹੀ ਵਾਗਾ ਭੰਗਦੇ ਬਿਲਕੁਲ ਜੀ ਬਿਲਕੁਲ ਹੀਰਾ ਬੰਦਾ ਸੀਗਾ ਜੀ ਵਧੀਆ ਪੁੱਛਣਾ ਕੋਈ ਬਈ ਹੁਣ ਵੀ ਰੋਣਾ ਆ ਜਾਂਦਾ ਯਾਰ ਬਿਲਕੁਲ ਬਈ ਯਾਰਾਂ ਦਾ ਯਾਰ ਸੀ ਬਿਲਕੁਲ ਬਈ ਅੱਛਾ ਬਈ ਲਗਾਂਜਾਂ ਕਿਹੜੀਆਂ ਕਿਹੜੀਆਂ ਤੁਹਾਡੀਆਂ ਫਿਰ
ਬਈ ਲਗਾਈਆਂ ਹੈ ਨਾ ਸ਼ੁਰੂ ਤੋਂ ਪਹਿਲਾਂ ਤਾਂ ਬਾਈ ਡੈਨੀ ਵੀ ਦੱਸਦਾ ਰਿਹਾ ਨਾ ਵੀ ਏਦਾਂ ਏਦਾਂ ਮੂਵਮੈਂਟ ਪੈਰਾਂ ਦੀ ਸਹੀ ਰੱਖੋ ਹੈ ਨਾ ਵੀ ਸਹੀ ਫਿਰ ਫੜਾ ਜਾਊਗਾ ਫਿਰ ਇੱਦਾਂ ਹੋਊਗਾ ਨਾ ਅਤੇ ਬਾਈ ਹੌਲੀ ਹੌਲੀ ਸਿੱਖਦੇ ਰਹੇ ਅਤੇ ਪਹਿਲੀ ਲਗਾਈ ਮੇਰੀ ਇਹ ਸੀ ਬਾਈ ਬਗੜ ਦਾ ਰੱਖ ਕੈਂਚੀ ਮਾਰਨਾ ਹੈ ਨਾ ਜਿੱਦਾਂ ਪਹਿਲਾਂ ਪਿੱਛੇ ਪਿੱਛੇ ਮੈਂ ਘੱਟ ਲਾ ਸੀ ਫਿਰ ਉਦੋਂ ਬਾਅਦ ਬਾਈ ਮਿਹਨਤ ਕਰੀਗਾ ਜਿਉਂ ਜਿਉਂ ਅਸੀਂ ਪਿਓਰਾਂ ਕੋਲ ਵੱਗ ਗਏ ਸੀ ਪਾਪਾ ਉਹ ਦੱਸਦਾ ਰਿਹਾ ਵੀ ਸਾਰੀ ਟੀਮ ਵਧੀਆ ਸੀ ਹੈ ਨਾ ਆਪਾਂ ਨੂੰ ਦੱਸਦੀ ਰਹੀ ਵੀ ਇੱਦਾਂ ਇੱਦਾਂ ਫੜੋ ਬਈ ਫਿਰ ਮੈਂ ਲੱਤ ਵੀ ਫੜਨ ਲੱਗਿਆ ਪੱਟ ਪੁੱਟ ਫੜਨ ਲੱਗਿਆ ਫਿਰ ਵੀ ਪੱਟ ਪੁੱਟ ਖੇਡਾ ਛੱਡਤਾ ਬਾਈ ਮੈਨੂੰ ਯਕੀਨ ਹੁੰਦਾ ਸੀ ਨਾ ਵੀ ਆਪਾਂ ਉੱਪਰੋਂ ਹੀ ਫੜ ਲਾਂਗੇ ਯਾਰ ਮਨ ਕਹਿੰਦਾ ਸੀ ਹੈ ਨਾ ਵੀ ਕਿਰਪਾ ਸੀ ਬਾਬੇ ਦੀ ਹੈ ਨਾ ਮੈਂ ਫਿਰ ਵੀ ਉੱਪਰੋਂ ਹੀ ਰੱਖਿਆ ਸਾਰਾ ਕੋਈ ਜਿੱਦਾਂ ਵੀ ਲਗਾ ਮਾਰਦਾ ਸੀ ਤਾਂ ਉੱਪਰਲੀ ਮਾਰਦਾ ਸੀ ਪੱਟ ਪੁੱਟ ਵੀ ਫੜ ਲੈਂਦੇ ਭੱਜ ਜਾਂਦਾ ਬਾਈ ਸਾਰਾ ਕੁਝ ਕਰ ਦਿੰਦੀ ਹੈ ਬਾਈ ਅੱਛਾ ਨੈਬ ਸਿੰਘ ਜੀ ਡੈਨੀ ਕੋਲ ਤੁਸੀਂ ਮਤਲਬ ਕੋਚਿੰਗ ਲਈ ਸ਼ੁਰੂਆਤ ਦੇ ਵਿੱਚ ਉੱਥੇ ਗਏ ਤੁਸੀਂ ਕਿੰਨਾ ਟਾਈਮ ਪ੍ਰੈਕਟਿਸ ਕਰਦੇ ਸੀ ਅਤੇ ਖੁਰਾਕ ਦਾ ਜਿਹੜਾ ਸ਼ਡਿਊਲ ਸੀ ਤੁਹਾਡਾ ਉਹ ਕੀ ਹੁੰਦਾ ਸੀ ਅਤੇ ਕਿੰਨਾ ਟਾਈਮ ਤੁਹਾਨੂੰ ਕੀ ਕੀ ਕਰਵਾਉਂਦੇ ਸੀ ਡੈਨੀ ਜੀ ਡੈਨੀ ਬਾਈ ਵੀ ਬਹੁਤ ਵਧੀਆ ਮਿਹਨਤ ਕਰਾਉਂਦੇ ਨੇ ਹੈ ਨਾ ਨਿਤ ਬਦਰਾਂ ਵਰਕ ਕਰਾਉਂਦੇ ਸਾਰਾ ਕੁਛ ਹੈ ਨਾ ਇੰਨੀ ਵੀ ਇੱਕ ਟਾਈਮ ਉਹੀ ਕਰਾਈ ਜਾਣਾ ਡੰਡੀ ਲਾਈ ਜਾਣੀ ਜਾਂ ਡੇਲੀ ਮਤਲਬ ਸ਼ਡਿਊਲ ਅੱਡ ਅਲੱਗ ਹੁੰਦਾ ਸੀ ਹੈ ਨਾ ਵੀ ਵਧੀਆ ਮਿਹਨਤ ਕਰਾਉਂਦੇ ਸਾਨੂੰ ਕਰਾਉਂਦੇ ਬਾਈ ਡੇਢ ਘੰਟਾ ਬਾਈ ਇੱਦਾਂ ਵੀ ਆਮ ਹੈ ਨਾ ਵਰਕ ਕਰਾਉਂਦੇ ਸੀ ਫਿਰ ਉਹਦੇ ਬਾਅਦ ਵੀ ਨੈਸ਼ਨਲ ਟਰੈਕ ਕਰਾਉਂਦੇ ਸੀ ਅੱਧਾ ਘੰਟਾ ਇੱਕ ਟਾਈਮ ਉੱਥੇ ਆਉਂਦਾ ਸੀ ਇੱਕ ਟਾਈਮ ਪਿੰਡ ਕਰਦਾ ਸੀ ਬਾਈ ਜਾਂ ਜਿੰਮ ਲਾਉਣੀ ਜਾਂ ਉੱਦਾਂ ਉਹ ਕਰਨੀ ਪ੍ਰੈਕਟਿਸ ਕਰਨੀ ਅੱਛਾ ਖੁਰਾਕ ਦਾ ਕੀ ਸ਼ਡਿਊਲ ਤੁਹਾਡਾ ਖੁਰਾਕ ਦਾ ਇਹ ਸੀ ਬਾਈ ਉੱਥੇ ਡੈਣੀ ਬਾਈ ਵੀ ਹੈ ਨਾ ਜਿੱਦਾਂ ਦੁੱਧ ਕੇਲੇ ਆ ਇੱਕ ਦਿਨ ਕੇਲੇ ਆ ਦੁੱਧ ਇੱਦਾਂ ਲੈ ਕੇ ਆਉਂਦੇ ਸੀ ਜਾਂ ਪਤਾ ਨਹੀਂ ਫੰਡ ਆਉਂਦਾ ਸੀਗਾ ਥੋੜ੍ਹੇ ਮੋਟੇ ਸੀ ਮੁੰਡੇ ਵੀ ਇਕੱਠੇ ਕਰ ਲੈਂਦੇ ਸੀ ਬਾਈ ਹੈ ਨਾ ਅਤੇ ਬਾਈ ਆਪਦੇ ਵੱਲੋਂ ਵੀ ਕਰਦੇ ਸੀ ਅਤੇ ਫਿਰ ਸਾਨੂੰ ਬਾਹਰ ਸਰਕਸ ਸਟੈਂਡ ਵੀ ਖਿਡਾਉਣ ਲੱਗੇ ਸੀ ਬਾਈ ਬਾਹਰ ਗਰਾਊਂਡ 'ਚ ਅਤੇ ਬਾਈ ਇੰਨਾ ਕੁਛ ਕਰਦੇ ਵੀ ਖੁਰਾਕ ਉਦੋਂ ਬਾਅਦ 'ਚ ਆ ਗਈ ਜਿਵੇਂ ਘਰ ਦੁੱਧ ਪਾਣੀ ਖੁਰਾਕ ਸੀ ਵੀ ਪਹਿਲਾਂ ਤਾਂ ਇੰਨਾ ਪਤੀ ਸੀ ਵੀ ਯਾਰ ਅਗੜਾ ਰੋਲ ਘੋਟਾ ਪੀਣਾ ਠੰਡੇ ਠੰਡੀ ਹੈ ਨਾ ਇਹਦੀ ਜਿੱਦਾਂ ਪਤੀ ਸੀ ਅੱਜ ਜਿੱਦਾਂ ਅੰਡੇ ਮਿਲ ਗਏ ਅੰਡੇ ਖਾ ਲਏ ਬਾਈ ਨਹੀਂ ਕਰਦੇ ਬਸ ਅੱਛਾ ਘਰ ਦਾ ਜਿਹੜਾ ਸਹਿਯੋਗ ਹੈ ਆਪਾਂ ਗੱਲ ਕਰੀਏ ਤੁਹਾਨੂੰ ਕਿਉਂਕਿ ਇਕੱਲੇ ਇਕੱਲੇ ਜਵਾਕ ਨੂੰ ਘਰੋਂ ਵੀ ਹੁੰਦਾ ਨਾ ਵੀ ਮੁੰਡੇ ਦੇ ਸੱਟ ਨਾ ਵੱਜੀ ਆ ਬਾਹਰ ਜਾਣ ਤੋਂ ਰੋਕਦੇ ਨੇ ਵੀ ਤੁਹਾਨੂੰ ਘਰ ਦਾ ਸਹਿਯੋਗ ਸੀ ਉਹ ਕਿਸ ਤਰ੍ਹਾਂ ਦੇ ਬਈ ਸਹਿਯੋਗ ਮੈਨੂੰ ਪੂਰਾ ਰਿਹਾ ਹੈ ਨਾ ਬਸ ਥੋੜ੍ਹਾ ਜਿਹਾ ਘਰ ਦੇ ਮਾਹੌਲ ਕਰਕੇ ਇੱਦਾਂ ਗਏ ਸੀ ਤੂੰ ਕੰਮ ਕਰ ਲਾ ਨਹੀਂ ਕੁਛ ਇੱਦਾਂ ਹੋਣਾ ਹੈ ਨਾ ਵੀ ਤਾਂ ਕਰਕੇ ਵੀ ਸਹਿਯੋਗ ਸਾਰਿਆਂ ਦਾ ਰਿਹਾ ਮੇਰੀ ਮਾਤਾ ਦਾ ਮੇਰੇ ਭੈਣ ਭਰਾ ਸਾਡੀ ਜੁਆਇੰਟ ਫੈਮਿਲੀ ਹੈ ਬਾਈ ਹੈ ਨਾ ਮੇਰੇ ਚਾਚੇ ਦਾ ਸਾਰਾ ਵਧਣ ਵੀ ਮੇਰੇ ਹੱਥ ਰਿਹਾ ਹੈਗਾ ਉਹਨਾਂ ਕਿਸੇ ਕੰਮ ਦਾ ਮੁਕਤ ਕਿਹਾ ਨਹੀਂ ਹੈਗਾ ਵੀ ਤੂੰ ਖੇਡਦਾ ਚੱਲ ਕੋਈ ਨਾ ਵੀ ਚੱਲ ਦੋ ਚਾਰ ਸਾਲ ਹੋਰ ਖੇਡ ਲੈ ਦੇਖ ਲਾ ਹੈ ਨਾ ਵੀ ਵਧੀਆ ਬਣਦਾ ਵੀ ਨਹੀਂ ਕੰਮ ਤਾਂ ਕਰਨੀ ਪਊ ਉਹਨੂੰ ਠੀਕ ਆ ਵੀ ਆਪਾਂ ਕੋਈ ਏਡੇ ਲੈਂਡ ਲਾਉਂਡੇ ਹੈ ਨਾ ਇੱਦਾਂ ਹੀ ਰਿਹਾ ਵੀ ਸਹਿਯੋਗ ਸਾਰੇ ਘਰ ਦਾ ਪੂਰਾ ਸਪੋਰਟ ਸੀ ਹੋਰ ਸਭ ਤੋਂ ਪਹਿਲਾਂ ਮਾਤਾ ਦਾ ਬਾਈ ਹੈ ਨਾ ਮਾਤਾ ਦਾ ਹਾਂ ਬਾਈ ਫਿਰ ਬਾਈ ਮੈਨੂੰ ਸੀ ਪਿਓਰਾਂ ਗਾਈਆਂ ਦਾ ਸਿੰਘੇ ਡੈਮ ਦਾ ਬਾਈ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਬਾਈ ਕਬੱਡੀ ਵਿੱਚ ਬਹੁਤ ਉਹਨਾਂ ਨੇ ਮੇਰੀ ਸਪੋਰਟ ਕੀਤੀ ਬਾਈ ਸਾਰੇ ਕਿਤੇ ਸਪੋਰਟ ਕੀਤੀ ਵੀ ਖੜਿਆ ਹੁਣ ਤੱਕ ਜੇ ਹੁਣ ਤੱਕ ਆਪਾਂ ਵੀ ਘਰ ਵਾਲਾ ਕੰਮ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਅੱਛਾ ਜਿਸ ਤਰ੍ਹਾਂ ਬਾਈ ਹੁਣ ਪਿੱਛੇ ਚੱਲਿਆ ਸੀਗਾ ਡੋਪ ਵਾਲਾ ਸਿਸਟਮ ਕਿਉਂਕਿ ਕਬੱਡੀ ਦੇ ਵਿੱਚ ਰੌਲਾ ਕਾਫੀ ਜ਼ਿਆਦਾ ਪਿਆ ਅਤੇ ਫੈਡਰੇਸ਼ਨਾਂ ਨੇ ਇਹ ਉਪਰਾਲਾ ਕੀਤਾ ਵਧੀਆ ਕੀਤਾ ਵੀ ਡੋਪ ਟੈਸਟ ਜਿਹੜੇ ਨੇ ਉਹ ਆਪਾਂ ਨੇ ਕਰਵਾਉਣੇ ਨੇ ਤੁਸੀਂ ਕਰਵਾਏ ਸੀ ਡੋਪ ਟੈਸਟ ਹਾਂ ਵੀਰੇ ਮੈਂ ਇੱਕ ਚੰਡੀਗੜ੍ਹ ਡੋਪ ਟੈਸਟ ਕਰਾ ਕੇ ਆਇਆ ਮੇਰੇ ਆਪਣਾ ਕਲੀਅਰ ਆ ਬਾਈ ਅਤੇ ਉੱਦਾਂ ਵੀ ਮੇਰਾ ਟੂਰਨਾਮੈਂਟ 'ਤੇ ਵੀ ਇੱਕ ਦੋ ਵਾਰੀ ਪਰ ਹੋਇਆ ਨਾ ਅਤੇ ਆਪਾਂ ਕਲੀਅਰ ਸੀ ਬਾਈ ਆਪਾਂ ਹੁਣ ਵੀ ਅੱਗੇ ਵੀ ਬਾਬੀ ਕਿਰਪਾ ਨਾਲ ਬਾਈ ਡੋਪਲੇ ਨੂੰ ਤਿਆਰ ਆ ਕੇ ਤੇ ਮਰਜ਼ੀ ਕਰਾ ਲੈਣਾ ਅੱਛਾ ਬਾਈ ਜਿਸ ਤਰ੍ਹਾਂ ਹੁਣ ਤੁਸੀਂ ਉਹ ਤਾਂ ਦੱਸਿਆ ਸੀਗਾ ਤੁਹਾਡਾ ਜਿਹੜਾ ਮਨ ਦੇ ਵਿੱਚ ਸੀ ਮੈਂ ਪਿੱਥੋਂ ਵਾਲਾ ਸ਼ੀਰਾ ਬਣਾ ਅਤੇ ਹੋਰ ਮਨਪਸੰਦ ਖਿਡਾਰੀ ਤੁਹਾਡੇ ਰੇਡਰ ਦੀ ਗੱਲ ਕਰੀਏ ਇਹ ਤਾਂ ਦੇਖੋ ਤੁਹਾਡਾ ਸ਼ੀਰਾ ਹੀ ਹੈ ਰੇਡਰ ਬਾਈ ਪਹਿਲੀ 'ਚ ਤਾਂ ਮੇਰੇ ਹੈ ਨਾ ਕੋਈ ਨਹੀਂ ਸੀ ਬਲਕਾਰ ਮੈਨੂੰ ਵਧੀਆ ਲਿਆ ਸੀ ਬਾਈ ਸਾਰਿਆਂ ਨੂੰ ਵਧੀਆ ਬਲਕਾਰ ਕਬੱਡੀ ਸਭ ਤੋਂ ਵਧੀਆ ਪਾਉਂਦਾ ਸੀਗਾ ਬਾਈ ਸਭ ਤੋਂ ਵੱਡੀ ਗੱਲ ਬਾਈ ਨਿਡਰ ਵਾਲਾ ਸੀ ਬਾਈ ਕਿਸੇ ਡਰ ਨਾਲ ਤਾਂ ਦਿਮਾਗ 'ਚ ਗੱਲਬਾਤ ਕੱਢ ਦਿੰਦੇ ਸੀ ਹੈ ਨਾ ਫਿਰ ਹੀ ਕਬੱਡੀ ਪੈਂਦੀ ਆ ਬਾਈ ਜਿਵੇਂ ਕਬੱਡੀ ਪਾਉਂਦੀ ਸੀ ਪੂਰੀ ਵਜ੍ਹਾ ਜੱਸ ਕੇ ਹੈ ਨਾ ਉਦੋਂ ਬਾਅਦ ਬਾਈ ਹੁਣ ਉਦੋਂ ਹੁਣ ਦੇ ਆ ਗਏ ਬਾਈ ਹੁਣ ਠੀਕਰਾ ਗੁਰਪ੍ਰੀਤ ਵਧੀਆ ਲੱਗਦਾ ਬਾਈ ਲਿਹਾਜੀ ਵੀ ਆਪਣਾ ਹੈ ਨਾ ਬਈ ਕਬੱਡੀ ਵੀ ਸੋਹਣੀ ਪਾਉਂਦਾ ਬਾਈ ਵਧੀਆ ਜਿੱਦਾਂ ਬਾਈ ਦੁੱਧ ਵਾਲੇ ਨੇ ਬਾਈ ਦੁੱਧ ਵਾਲਾ ਬਹੁਤ ਵਧੀਆ ਲੱਗਦਾ ਬਾਈ ਕਬੱਡੀ ਬਹੁਤ ਵਧੀਆ ਪਾਈ ਜਿਵੇਂ ਐਡੇ ਵਰਗੇ ਸਰੀਰ ਨਾਲ ਬਾਈ ਬੰਦਾ ਹਰੇਕ ਨੂੰ ਲੰਘਾ ਦਿੰਦਾ ਬਾਈ ਹੈ ਨਾ ਕਬੱਡੀ ਉਹਨੂੰ ਬਹੁਤ ਸੋਹਣੀ ਪਾਉਂਦਾ ਬਾਈ ਬਹੁਤ ਸੋਹਣੀ ਹਾਂ ਬਾਈ ਫਿਰ ਜੇ ਵਿਚਾਰਾ ਦੱਸੀ ਧੂੜੇ ਸੱਟ ਲੱਗੀ ਬਾਈ ਉਹਦੀ ਕਬੱਡੀ ਬਾਈ ਪ੍ਰਦਰਸ਼ਨੀ ਦੇਖਣ ਵਾਲੀ ਕਬੱਡੀ ਹੈਗੀ ਇੱਕ ਸਨਮਾਨ ਦੀ ਗੱਲ ਤਾਂ ਬਾਈ ਤੁਸੀਂ ਜ਼ਿਕਰ ਕਰ ਦਿੱਤਾ ਸੀ ਅਤੇ ਉਸ ਤੋਂ ਇਲਾਵਾ ਹੋਰ ਜਿਹੜੇ ਮਾਨਾ ਸਨਮਾਨਾਂ ਦੀ ਗੱਲ ਕਰੀਏ ਕਿੰਨੇ ਕੁ ਹੋਏ ਆ ਬਾਈ ਮੈਨੂੰ ਇੱਕ ਮੋਟਰਸਾਈਕਲ ਦਿੱਤਾ ਲੱਡੀ ਮੈਨੂੰ ਸਨਮਾਨ ਹੋਇਆ ਸੀ ਬਾਈ ਟੂਰਨਾਮੈਂਟ 'ਤੇ ਹੈ ਨਾ ਮੋਟਰਸਾਈਕਲ ਪਲਟੀਨਾ ਮੋਟਰਸਾਈਕਲ ਬਾਈ ਕਲੱਬ ਵੱਲੋਂ ਅਤੇ ਬਾਈ ਦੂਜਾ ਆਪਣੇ ਪਿੰਡ ਵੱਲੋਂ ਸਨਮਾਨ ਹੋਇਆ ਬਾਈ ਮੇਰਾ ਏ ਸੀ ਨਾਲ ਹੈ ਨਾ ਏ ਸੀ ਉੱਥੇ ਦਿੱਤਾ ਬਾਈ ਅਤੇ ਹੋਰ ਬਾਈ ਕਈ ਥਾਵਾਂ 11-11 ਹਜ਼ਾਰ ਰੁਪਏ ਵੀ ਦਿੱਤਾ ਸਨਮਾਨ ਕੀਤਾ ਅਤੇ ਬਸ ਬਾਈ ਆ ਸਨਮਾਨ ਅਤੇ ਬਾਕੀ ਮੈਂ ਜਿੱਤੇ ਹੋਈਆਂ ਚੀਜ਼ਾਂ ਬਾਈ ਅਤੇ ਮੈਂ 4 LCD 3 ਬਾਈ 3 ਬਾਸਕਿਟ ਮਸ਼ੀਨਾਂ ਦਿੱਤੀਆਂ ਨੇਗੀਆਂ ਅਤੇ 5-6 ਮੁੰਦਰੀਆਂ ਦਿੱਤੀਆਂ ਨੇਗੀਆਂ ਹਾਂ ਉਹਦੇ ਵਿੱਚੋਂ ਬਸ ਬਾਈ ਆਹ ਦਿੱਤਾ ਮੋਟਰਸਾਈਕਲ ਅੱਛਾ ਇੱਕ ਨਾ ਖੇਡ ਗਰਾਊਂਡ ਦੇ ਵਿੱਚ ਬਾਈ ਦੇਖੋ ਹੁਣ ਮੈਚ ਚੱਲ ਰਿਹਾ ਸਾਹਮਣੇ ਖਲੀ ਹੋਰੀ ਖੜੇ ਨੇ ਉੱਧਰੋਂ ਕਬੱਡੀ ਪੈ ਗਈ ਉੱਥੇ ਇਹ ਹੁੰਦਾ ਦੋਵਾਂ ਦੀ
ਤੇ ਉੱਥੇ ਜੇ ਤਾਂ ਜੱਫਾ ਲੱਗ ਗਿਆ ਤੇ ਤਾਂ ਵੀ, ਜੇ ਨਾ ਲੱਗਿਆ ਤਾਂ ਵੀ, ਲੋਕ ਨੇ ਜਿਹੜੇ ਉਹ ਕੂਕਾਂ ਤਾੜੀਆਂ ਫੁੱਲ ਮਾਰਦੇ ਨੇ, ਫਿਰ ਉੱਥੇ ਤੁਹਾਨੂੰ ਕਿਵੇਂ ਜਿਹਾ ਲੱਗਦਾ ਜੀ? ਬਈ ਜਦੋਂ ਜੱਫਾ ਲੱਗਦਾ ਖੁਸ਼ੀ ਵੀ ਹੁੰਦੀ ਹੈਗੀ ਪੂਰੀ, ਵੀ ਹੋਣਾ ਵੀ ਚੱਲ ਆਪਾਂ ਸਕਸੈਸ ਪਾਈ ਆ ਨਾ, ਵੀ ਚੱਲ ਜੱਫਾ ਲੱਗਿਆ ਹੈ ਨਾ, ਆਪਾਂ ਲੋਕਾਂ ਨੂੰ ਵਧੀਆ ਮੰਨਦੇ ਜਾਂ ਆਪਾਂ ਨੂੰ ਠੀਕ ਆ ਨਾ। ਜਦੋਂ ਲੀਡਰ ਭੱਜ ਵੀ ਜਾਂਦਾ ਚਲੋ ਐਂ ਵੀ ਹੁੰਦਾ ਨਾ ਵੀ ਭੱਜ ਗਿਆ, ਚਲੋ ਉਹ ਵੀ ਮਿਹਨਤ ਕਰਦਾ, ਉਹਦੀ ਇੱਕ ਨਿਰਾਸਾ ਵੀ ਹੁੰਦੀ ਹੈ ਨਾ ਵੀ ਆਪਾਂ ਫੜਿਆ ਕਿਉਂ ਨਹੀਂ, ਫੜਨਾ ਵੀ ਸੀ ਬਈ, ਫੜਨਾ ਵੀ ਸੀ। ਹਾਂ ਪਰ ਪਬਲਿਕ ਨਜ਼ਾਰੇ ਲੈਂਦੀ ਆ, ਉਹਨੂੰ ਲਿਆਣੇ ਲੈਣੀ ਚਾਹੀਦੀ ਆ। ਹਾਂ ਬਈ ਉਹ ਤਾਂ ਠੀਕ ਆ ਬਈ, ਹਾਂ ਬਈ ਉਹ ਤਾਂ ਗੱਲ ਠੀਕ ਆ ਬਈ, ਉਹਨਾਂ ਸਿਰ 'ਤੇ ਆ ਪਬਲਿਕ ਦੇ ਸਿਰ 'ਤੇ, ਜੋ ਵੀ ਨੇ ਉਹਨਾਂ ਨੇ ਤਾਂ ਕਿਉਂ ਦਿਖਾਵਾਂ ਕੋਡੀ ਬਈ। ਬਿਲਕੁਲ ਬਿਲਕੁਲ, ਪਹਿਲੀ ਗੱਲ ਤਾਂ ਵੀ ਦਰਸ਼ਕ ਹੋਣੇ ਬਹੁਤ ਜ਼ਰੂਰੀ ਆ ਬਈ। ਅੱਛਾ ਬਈ, ਪਿੰਡ ਦੇ ਤੁਹਾਡੇ ਖਿਡਾਰੀ ਨੇ ਜਿਹੜੇ ਪਹਿਲਾਂ ਦੇ ਜਾਂ ਹੁਣ ਦੇ ਜਾਂ ਤੁਹਾਨੂੰ ਦੇਖ ਕੇ, ਫਿਰ ਉਹ ਕਿਹੜੇ ਕਿਹੜੇ ਆ ਤੁਹਾਡੇ? ਬਈ ਪਿੰਡ ਦੇ ਪਹਿਲੀ 'ਚ ਬਈ ਸਾਡੇ ਲੀਲਾ ਲੀਲਾ ਘਲਾਟ ਕਹਿੰਦੇ ਬਾਈ ਜੀ ਨੂੰ, ਪਹਿਲੀ 'ਚ ਉਹ ਸੀ ਬਾਈ, ਅਤੇ ਆਪਣਾ ਬਾਈ ਆਪਣੀ ਗਲੀ 'ਚ ਮਲਕੀਤ ਸਿੰਘ ਲੀਲੂ ਕਹਿੰਦੇ ਬਾਈ ਜੀ ਨੂੰ ਉਹ, ਹੈ ਨਾ, ਅਤੇ ਉਦੋਂ ਬਾਅਦ ਬਲਵੀਰ ਸਿੰਘ ਬਾਈ ਵੀਰੂ ਕਹਿੰਦੇ, ਉਹ ਵੀ ਵਧੀਆ ਲੀਡਰ ਸੀਗਾ, ਅਤੇ ਫਿਰ ਬਾਈ ਜੇ ਲਾਸਟ 'ਤੇ ਆ ਗਿਆ ਬਈ ਨੇਕੀ ਬਾਈ, ਉਹ ਮੇਰੇ ਮਤਲਬ ਵੀ ਜੋ ਨਿੱਕਾ ਸੀ ਮੈਂ ਉਦੋਂ ਸੁਣਦਾ ਸੀ, ਇਹ ਪਹਿਲਾਂ ਤੋਂ ਖੇਡਦੇ ਸੀਗੇ, ਅਤੇ ਉਦੋਂ ਉਹ ਵੀ ਪੂਰਾ ਸਟਾਰ ਪਲੇਅਰ ਸੀ ਬਾਈ, ਉਹਦਾ ਮਰਤਵਣ ਸਾਹਿਬ ਅੱਜ ਵੀ ਰਿਕਾਰਡ 'ਚ ਨਾਂ ਬਾਈ, ਅਤੇ ਉੱਥੇ ਲਿਸਟ 'ਤੇ ਨਾਂ ਲਿਖਿਆ ਬਈ, ਜਿੱਥੇ ਮੈਂ ਜਾ ਕੇ ਦੇਖਿਆ ਫਿਜ਼ੀਕਲ ਕਾਲਜ ਬਾਈ, ਅਤੇ ਉੱਥੇ ਲਿਸਟ 'ਚ ਹਾਲੇ ਵੀ ਨਾਂ ਬਈ ਹਰਨੇਕ ਸਿੰਘ ਨੇਕੀ ਬਾਈ, ਲੈਸਟਰ ਖੇਡਿਆ। ਹਾਂ ਬਾਈ, ਹੁਣ ਵੀ ਮੈਨੂੰ ਪੜਿਆ ਉੱਥੇ। ਇੱਕ ਤੁਸੀਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਮਸਤੋਣਾ ਸਾਹਿਬ ਦੇ ਵੱਲੋਂ ਖੇਡੇ ਤੁਸੀਂ ਜਦੋਂ, ਹਾਂ ਬਾਈ, ਅਤੇ ਫਿਰ ਉਹ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ? ਬਹੁਤ ਵਧੀਆ ਰਿਹਾ ਬਾਈ, ਉੱਥੇ ਅਸੀਂ ਆਪਣੇ ਜੀਨ ਦੇ ਟੂਰਨਾਮੈਂਟ ਸੀ ਆਲ ਇੰਡੀਆ ਇੰਡੀਅਨ ਇੰਟਰ ਯੂਨੀਵਰਸਿਟੀ ਬਾਈ, ਜੀਨ ਦੇ ਟੂਰਨਾਮੈਂਟ ਸੀ, ਉੱਥੇ ਸੀ ਗਏ ਬਈ ਪਲੇਅਰ ਸਾਰੇ, ਅਤੇ ਮਤਲਬ 10-12 ਪਲੇਅਰ ਸੀ ਬਾਈ, ਜਿੱਦਾਂ ਬੱਬੂ ਕਾਜੂ ਪੁੰਨੂ ਗੁਰਪ੍ਰੀਤ ਠੀਕਰੀਵਾਲ, ਅਤੇ ਰੇਡਰ ਕੀਪਾ ਕਨੌਰੀ ਬਾਈ ਮੈਂ, ਅਤੇ ਆਪਣਾ ਹੋਰ ਰੇਡਰ ਸੀ, ਹੋਰ ਜਾਫੀ ਬਾਈ ਰੇਡਰ, ਅਤੇ ਆਹ ਮੁੰਡੇ ਜ਼ਿਆਦਾ ਬਈ, ਬਾਕੀ ਜ਼ਿਆਦਾ ਨਹੀਂ, ਕਿਹੜੇ ਕਿਹੜੇ ਗਏ ਸੀਗੇ, ਅਤੇ ਇੱਕ ਦੋ ਮੁੰਡਾ ਉੱਧਰ ਦਾ ਸੀਗਾ ਬਈ ਸੁਖਣੇ ਦਾ ਬਈ, ਉਹ ਸੀਗਾ। ਹਾਂ ਬਈ, ਪੂਰਾ ਵਧੀਆ ਰਿਹਾ ਫਿਰ? ਪੂਰਾ ਵਧੀਆ ਹੋ ਰਿਹਾ ਜੀ, ਬਾਬਾ ਕਿਰਪਾ ਰੱਖੀ ਬਈ, ਗੋਲਡ ਮੈਡਲ ਜਿੱਤੇ, ਪੁੰਨੂ ਬੈਸਟ ਸੀ ਬਈ ਉੱਥੇ। ਹਾਂ ਬਈ, ਗੋਲਡ ਨਾ ਸਿਲਵਰ ਮੈਡਲ ਸੀ ਬਈ, ਸੈਕਿੰਡ ਸੀ। ਹਾਂ, ਪਹਿਲੇ ਟੀਮ ਜੀਂਦ ਦੀ ਰਵੀ ਦੋਰੋ ਦੀ ਟੀਮ ਸੀ ਬਈ, ਰਵੀ ਦੋਰੋ। ਹਾਂ ਬਈ, ਇੱਕ ਡੇਢ ਨੰਬਰ 'ਤੇ ਲੂਜ ਕਰ ਗਈ ਟੀਮ ਬਈ ਸਾਡੀ। ਹਾਂ ਬਈ ਜੀ, ਇੱਥੇ ਵਧੀਆ ਪ੍ਰਾਈਸ, ਉਸ ਤੋਂ ਬਾਅਦ ਬਈ ਮਾਣ ਸਨਮਾਨ ਬਹੁਤ ਵਧੀਆ ਹੋਇਆ, ਸਾਰਿਆਂ ਮੁੰਡਿਆਂ ਨੂੰ ਬਈ 15-15 ਹਜ਼ਾਰ ਰੁਪਇਆ ਮਿਲਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਬਈ, ਹੈ ਨਾ, ਅਤੇ ਦੂਜੇ ਸਾਲ ਸਾਨੂੰ ਪੈਕ ਵੀ ਵਧੀਆ, ਇੱਥੇ ਵਧੀਆ ਇੱਜ਼ਤ ਹੋਈ ਬਈ। ਅਤੇ ਫਰੀ ਟਾਈਮ ਦੇ ਵਿੱਚ ਤੁਸੀਂ ਘਰ ਦਾ ਕੰਮ ਧੰਦਾ ਕਰਦੇ ਹੋ ਨਾਲ ਨਾਲ ਕਿ ਹੋਰ ਕੁਛ ਚਲਾਇਆ ਹੋਇਆ ਕੰਮ ਦਾ ਜੀ? ਨਹੀਂ ਬਈ, ਕਰਨ ਦੀ ਬਹੁਤ ਕੋਸ਼ਿਸ਼ ਕਰਿਆ, ਫਿਰ ਵੀ ਟਾਈਮ ਪ੍ਰੈਕਟਿਸ ਦਾ ਆ ਜਾਂਦਾ ਨਾ, ਅਤੇ ਊਂ ਘਰ ਦਾ ਕੰਮ ਸਾਰਾ ਕਰਦੇ ਬਾਈ, ਆਪਣਾ ਜਿੰਨਾ ਹੈਗਾ ਵੀ ਸਾਰਾ ਕੰਮ। ਅੱਜ ਕੱਲ੍ਹ ਪਰਿਵਾਰ ਦੇ ਵਿੱਚ ਕੌਣ ਕੌਣ ਬਈ? ਬਈ ਅੱਜ ਕੱਲ੍ਹ ਪਰਿਵਾਰ 'ਤੇ ਬਈ ਉੱਦਾਂ ਜੁਆਇੰਟ ਫੈਮਿਲੀ ਆਪਣੀ, ਹੈ ਨਾ, ਅਤੇ ਮੇਰੇ ਚਾਚਾ ਜੀ ਸਰਦਾਰ ਸੁਖਦੇਵ ਸਿੰਘ ਨਾ, ਉਹਨਾਂ ਦੇ ਦੋ ਮਾਸੀ ਮੇਰੀ ਸ਼੍ਰੀਮਤੀ ਪਰਮਜੀਤ ਕੌਰ ਨਾ ਬਈ, ਅਤੇ ਦੋ ਮੁੰਡੇ ਆ ਬਈ ਹਰਪ੍ਰੀਤ ਅਤੇ ਬੱਬੂ ਬਈ, ਹੈ ਨਾ, ਅਤੇ ਮੰਮੀ ਆ ਮੇਰੇ ਬਸ, ਅਤੇ ਇੱਕ ਮੈਂ ਬਈ, 6 ਮੈਂਬਰ ਆ ਜੀ ਘਰ ਦੇ ਬਈ। ਆਪਣੇ ਖੇਡ ਤਜਰਬੇ ਦੇ ਮੁਤਾਬਕ ਹੋਰ ਕੀ ਇਹ ਮੈਸੇਜ ਦੇਣਾ ਚਾਹੋਗੇ ਤੇ ਕੀ ਕਹਿਣਾ ਚਾਹੋਗੇ? ਮੈਸੇਜ ਤਾਂ ਬਈ ਆਇਆ, ਪਹਿਲੀ ਗੱਲ ਤਾਂ ਨਾ ਬਈ ਖੇਡ ਦੀ ਗੇਮ ਆ ਗਈ, ਬਈ ਮਿਹਨਤ ਕਰੋ, ਹੈ ਨਾ, ਸਹੀ ਆ, ਰੱਬ ਆਪੇ ਹੀ ਬਾਂਹ ਫੜੂ ਇੱਕ ਦਿਨ, ਮੇਰੀ ਬਈ ਇਹੀ ਸੋਚਿਆ ਵੀ ਆਪੇ ਫੜੂਗਾ ਨਾ, ਐਡੇ ਵੀ ਕਿਹੜਾ ਰੱਬ ਦੇ ਮਾਂਹ ਮਾਰਤੇ, ਮਿਹਨਤ ਕਰੇਗਾ ਬਈ ਸਰ, ਬਸ ਹੋਰ ਕੋਈ ਗੱਲ ਨਹੀਂ, ਵਧੀਆ ਖੁਰਾਕ ਖਾਓ, ਕਿਤੇ ਪਿੱਛੇ ਨਾ ਲੱਗੋ ਬਈ, ਮੇਨ ਪ੍ਰੋਬਲਮ ਕਿਸੇ ਪਿੱਛੇ ਨਾ ਲੱਗੋ, ਬਸ ਇਹ ਕੰਮ ਜਿਹਨੂੰ ਪਲੇਅਰ ਉੱਠਦੇ ਬਈ ਲੱਗੋ, ਦੇਖੋ ਦੇਖੋ ਨਾ ਪਿੱਛੇ ਨਾ ਲੱਗਣ, ਕਿਸੇ ਦੇ ਆਪਦਾ ਸਹੀ ਕਰਨ ਬਈ, ਠੀਕ ਆ, ਮਤਲਬ ਕਿ ਕਿਸੇ ਮਾੜੇ ਬੰਦੇ ਨੂੰ ਦੇਖ ਕੇ ਉਹਦਾ ਪਿੱਛਾ ਨਾ ਕਰਨਾ, ਪਿੱਛਾ ਨਾ ਕਰਨਾ, ਖੇਡ ਕਬੱਡੀ ਖੇਡਣੀ ਤਾਂ ਇਮਾਨਦਾਰੀ ਨਾਲ ਖੇਡਣੀ ਦਾ ਵੀ ਹੁੰਦੇ ਹਨ, ਵਿਗਾੜਨ ਨਾਲ ਤਾਂ ਬਹੁਤ ਹੁੰਦਾ ਵੀ, ਠੀਕ ਆ, ਇੱਧਰ ਨਹੀਂ ਰੱਖਣ ਜੇ ਕਬੱਡੀ ਖੇਡਣੀ ਆ ਬਈ, ਜੇ ਖੇਡਣੀ ਨਹੀਂ ਫਿਰ ਕੁਛ ਮਰਜ਼ੀ ਕਰ, ਬਾਕੀ ਇਮਾਨਦਾਰੀ ਨਾਲ ਖੇਡ ਖੇਡੋ, ਠੀਕ ਆ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਚਮਕੌਰ ਸਿੰਘ ਖਲੀ ਉੱਭਾ ਵਾਲੀ ਆ ਖੇਡ ਕਬੱਡੀ ਦਾ ਪ੍ਰਸਿੱਧ ਜਾਫੀ। ਸੋ ਇਹ ਉਪਰਾਲਾ ਸਾਡਾ ਕਿਸ ਤਰ੍ਹਾਂ ਦਾ ਲੱਗਿਆ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਨਾ, ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਅਤੇ ਰੰਗ ਪੰਜਾਬ ਦੇ ਧਰਮਾਂ ਰਹੋ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਲਾਈਕ ਕਰਨਾ। ਸੋ ਅਗਲੀ ਵਾਰੀ ਅਸੀਂ ਤੁਹਾਨੂੰ ਕਿਸੇ ਹੋਰ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ, ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।